सब्सक्राइब करो पंजाबी रियल टीवी ट्रेलविन अप द नप द हेलो जी माय नेम इज अमेजिंग एंड शी इज दिलप्रीत कौर सशिका। बड़े दिनों बाद आज असी वीडियो लेके हाजिर हो गए हैं रिएक्शन दी क्योंकि लगातार अपने चैनल ते जेड़े व्लॉग्स अपलोड हो रहे थे ते तुहानू पता जब आप किस वीडियो ते रिएक्शन देने लगे हैं सो अज असी रिएक्शन करन लगे हैं चल मेरा पुत्त हां सी पता है भूल गई सी चल कोई मैं मेरा ध्यान उधर सी मैं के व्लॉग वाल कि मैं बड़े वधिया कमेंट आई जांदे आ ते मतलब पढ़ पढ़ के बड़ी खुशी हुंदी भी है। एंड गाइस घबराने की लोड़ नहीं व्लॉग हजे एक या दो वीडियोज़ हजे होर होणगियां व्लॉग दियां ठीक है ते अज दी जिहड़ी वीडियो हैगी है चल मेरा पुत्त 2 मैं गल कर रही सी चलो सॉरी मैं थोनू इंटरप्ट मैं कहिंदा इन्ने वधिया कमेंट आई जांदे आ कि वीडियो च मॉडर्न लगदी है ते इत्थे है नहीं मतलब मॉडर्न सिंपल बहिंदी है। अच्छा ओ उत्थे कहिंदे इदां दे मतलब कमेंट आ रहे आ हां मैं सिंपल जिवें इधर ओवर बाहर दे लोकां नूं वेख के फिर रंग बदलना पैंदा खरबूजे नूं वेख के खरबूजा रंग बदलदा मतलब ये आप ही दस रहे हैं सही है गाइस बट जिहड़ी अज दी वीडियो दी गल करिए हुण हां जी हुण बोलो चल मेरा पुत्त 2 चल मेरा पुत्त दा जिहड़ा पहला भी आपां ट्रेलर रिएक्शन कीता सी जदों पिछले साल फिल्म आई सीगी ते हुण भी काफी जने लगातार रिक्वेस्ट कर रहे आ क्योंकि बड़ी ग्रैंड सी पिछली वाली बिल्कुल जी सो बिना किसी देरी दे क्योंकि असीं भी बहुत ज्यादा एक्साइटेड आ ट्रेलर देखण दे लई असीं खुद नहीं देखिया ते उस तो बाद इहदे बारे गल्लां बातां करांगे सो वीडियो नूं करदे आ शुरू पर उस तो पहले अपने चैनल नूं कर लो सबसक्राइब एंड हिट द बैल आइकन एज़ वेल तां जो नोटिफिकेशंस तुहाडे फोन तुहानूं मिल जाण सो डू सबसक्राइब नाउ लेट गेट स्टार्टेड रिदम वॉइस अमरिंदर गिल चौधरी चिड़ी जिनी तू बिठ करती होंगी भाजर तू बंदर जिनी पा ले सब तो पहला तेरा मुंह वेख के किसी ने कहा मकान मालकन आ गया पढ़िया लिखिया वेल सेटल्ड अगला कमी की दसा मना कर जिस मर्जी यार कमियां कर दो मेरे पीछे कुड़ी बैठी है ना सोनी जी ये झोने भी गलतियां कर दा मुंडा वो मम्मी सत श्री अकाल पैरी पहना की हाल चाल जे दिवाली मना रहे मेरे शेर पुत हाँ जी मम्मी मैं थे ओ जिंदर आ वेखी बच्चा हाथ च पकड़ ले इथे रौला बड़ा पई जांदा मैं बाद चो मोशन कहानी कच्चियां दी सिदक दे पक्कियां दी वाह जी वाह
ਇਹ ਸੀ ਗਾਈਜ਼ ਅੱਜ ਦੀ ਵੀਡੀਓ। ਅਮੇਜ਼ਿੰਗ ਯਾਰ, ਮੈਂ ਤਾਂ ਬਹੁਤ ਇੰਜੋਏ ਕੀਤਾ, ਤੁਸੀਂ ਦੇਖਿਆ ਹੋਣਾ ਮੈਂ ਤਾਂ ਪੂਰੇ ਟ੍ਰੇਲਰ ਦੇ ਦੌਰਾਨ ਹੱਸਦਾ ਹੀ ਰਿਹਾ, ਚਿਹਰੇ 'ਤੇ ਮੇਰੇ ਐਡੀ ਸਮਾਈਲ ਰਹੀ ਹੈ, ਹੈ ਨਾ। ਮਤਲਬ ਉਹ ਜਿਹੜੀ ਪਹਿਲਾਂ ਮਾਮੂਲੀ ਮੂਵੀ ਸੀਗੀ ਉਹਦੇ ਨਾਲ ਵੀ ਵਧੀਆ, ਉਹਦੇ ਨਾਲ ਵੀ ਵਧੀਆ। ਅਕਸਰ ਕੀ ਹੁੰਦਾ ਕਿ ਜਦੋਂ ਇੱਕ ਪਾਰਟ ਆਉਂਦਾ ਨਾ ਤਾਂ ਜਦੋਂ ਸੈਕਿੰਡ ਪਾਰਟ ਆਉਂਦਾ ਉਦੋਂ ਥੋੜ੍ਹੀ ਉਹਦੀ ਨਾ ਘੱਟ ਜਾਂਦਾ ਕੰਮ, ਹੈ ਨਾ, ਕਿਉਂਕਿ ਪਹਿਲਾਂ ਆਪਣੇ ਮਨ 'ਚ ਇੱਦਾਂ ਛੁਪਿਆ ਹੁੰਦਾ ਉਹਦੇ। ਆਪਣੇ ਪੰਜਾਬੀ ਜਾਂ ਇੰਡੀਅਨ ਮੂਵੀਜ਼ ਦੀ ਗੱਲ ਕਰੀਏ ਤੇ ਹਾਲੀਵੁੱਡ ਦੇ ਜਿੱਦਾਂ ਪਾਰਟਸ ਬਣਦੇ ਆ, ਅੱਗੇ ਤੋਂ ਅੱਗੇ ਵਧੀਆ ਤੋਂ ਵਧੀਆ, ਵਧੀਆ ਤੋਂ ਵਧੀਆ ਪਾਰਟਸ ਆਉਂਦੇ ਆ, ਹੈ ਨਾ। ਪਰ ਇੱਧਰ ਜਿਹੜੀ ਇੱਕ ਚੀਜ਼ ਬਣੀ ਸੀ, ਐਂ ਸੀਗਾ ਕਿ ਅਗਲਾ ਪਾਰਟ ਨਾ ਥੋੜ੍ਹਾ ਢਿੱਲਾ ਜਿਹਾ ਹੁੰਦਾ, ਪਰ ਆਹ ਦੇਖ ਕੇ ਲੱਗ ਰਿਹਾ ਕਿ ਇਹ ਤਾਂ ਉਦੋਂ ਵੀ ਅੱਗੇ ਚੱਲਣਾ, ਹੈ ਨਾ। ਬਹੁਤ ਵਧੀਆ ਲੱਗੀ ਜਾਂਦੀ ਆ। ਅਮੇਜ਼ਿੰਗ ਯਾਰ, ਇਹਨਾਂ ਦੇ ਮਤਲਬ ਗੱਲ ਗੱਲ ਤੇ ਪੰਜ ਮਾਰ ਰਹੇ ਆ ਕਿੱਦਾਂ। ਮਤਲਬ ਮੂਵੀ ਅਮੇਜ਼ਿੰਗ ਹੋਣ ਵਾਲੀ ਆ, ਇਮੋਸ਼ਨਲ ਵੀ ਹੈ ਜਿੱਦਾਂ ਹੋਣੀ ਚਾਹੀਦੀ ਹੈ। ਹਾਂ, ਐਂਡ ਦੇ ਜਿੱਦਾਂ ਬਾਹਰ ਰਹਿ ਰਹੇ ਆ ਉਹਦੇ ਘਰ ਦੇ ਨੇ ਇਮੋਸ਼ਨਲ, ਉਹ ਵਧੀਆ ਲੱਗਦੀ ਆ ਉਹ ਚੀਜ਼। ਉਸ ਪਹਿਲੇ ਪਾਰਟ ਦੇ ਵਿੱਚ ਇਹਨਾਂ ਨੇ ਇੱਕ ਮੋਡ ਰੱਖਿਆ ਸੀਗਾ ਕਿ ਉੱਥੇ ਇਹਨਾਂ ਨੇ ਇੰਡੀਆ ਪਾਕਿਸਤਾਨ ਦੀ ਗੱਲ ਵੀ ਕੀਤੀ ਸੀ, ਹੈ ਨਾ, ਇਮੋਸ਼ਨਲ ਵੇ ਦੇ ਨਾਲ। ਅਤੇ ਇੱਥੇ ਮੇਰੇ ਖਿਆਲ ਹੋਣਾ ਇਹਨਾਂ ਨੇ ਇੱਦਾਂ ਗੱਲ ਕੀਤੀ ਆ ਵੀ ਕਨਸੈਪਟ ਤਾਂ ਬਿਲਕੁਲ ਸੇਮ ਹੀ ਆ, ਹੈ ਨਾ, ਉੱਦਾਂ ਹੀ ਇਹ ਇਕੱਠੇ ਰਹਿੰਦੇ ਆ, ਮਤਲਬ ਸਟੋਰੀ ਨੂੰ ਉੱਦਾਂ ਹੀ ਕੰਟੀਨਿਊ ਕੀਤਾ ਜਾ ਰਿਹਾ। ਅਤੇ ਇਹ ਗੱਲ ਇੱਕ ਵਾਕਈ ਅੱਛੀ ਗੱਲ ਹੈ, ਕਿਉਂਕਿ ਨਹੀਂ ਤਾਂ ਜ਼ਿਆਦਾਤਰ ਕੀ ਹੁੰਦਾ ਇੰਡੀਅਨ ਮੂਵੀਜ਼ ਦੇ ਵਿੱਚ ਹਮੇਸ਼ਾ ਸਟੋਰੀ ਚੇਂਜ ਕਰ ਦਿੰਦੇ ਆ, ਨਾਮ ਪਾਰਟ 2 ਕਰ ਦਿੰਦੇ ਆ, ਬਟ ਸਾਰਾ ਕੁਝ ਡਿਫਰੈਂਟ ਹੁੰਦਾ, ਕਰੈਕਟਰ ਵੀ ਡਿਫਰੈਂਟ ਹੁੰਦੇ ਆ। ਪਰ ਇਹਦੇ ਵਿੱਚ ਆਪਾਂ ਨੂੰ ਸਾਰੇ ਕਰੈਕਟਰ ਉਹੀ ਦੇਖਣ ਨੂੰ ਮਿਲ ਰਹੇ ਆ, ਅਤੇ ਦੋ ਤਿੰਨ ਬੰਦੇ ਨਵੇਂ ਵੀ ਆ ਮੇਰੇ ਖਿਆਲ, ਜਾਫਰੀ ਖਾਨ ਆ ਅਤੇ ਗੈਰੀ ਸੰਧੂ। ਗੈਰੀ ਸੰਧੂ ਮੇਰਾ ਫੇਵਰੇਟ ਹੈ ਯਾਰ ਪੰਜਾਬੀ ਸਿੰਗਰ ਦੇ ਵਿੱਚ, ਮੇਰਾ ਅਮਰਿੰਦਰ ਗਿੱਲ ਦਾ ਫੇਵਰੇਟ ਨਹੀਂ, ਅਮਰਿੰਦਰ ਗਿੱਲ ਮੇਰਾ ਤਾਂ ਵਾਕਈ ਫੇਵਰੇਟ ਹੈਗਾ ਹੀ ਹੈਗਾ, ਉਹ ਤਾਂ ਮੈਨੂੰ ਸੌਂਗ ਇਹਨਾਂ ਦੇ ਮਤਲਬ ਫੇਵਰੇਟ ਲੱਗਦੇ। ਅਮਰਿੰਦਰ ਗਿੱਲ ਯਾਰ ਇੱਕ ਇਦਾਂ ਦੇ ਸ਼ਖਸ ਨੇ ਜਿਨ੍ਹਾਂ ਦਾ ਮੇਰੇ ਖਿਆਲ ਕੋਈ ਹਿੱਟਰ ਹੀ ਨਹੀਂ ਹੋਊਗਾ, ਹੈ ਨਾ, ਅਤੇ ਇਹੋ ਜਿਹਾ ਕੋਈ ਸੌਂਗ ਹੀ ਨਹੀਂ ਹੋਣਾ ਜਿਹੜਾ ਉਹਨਾਂ ਦਾ ਹਿੱਟ ਨਾ ਹੋਇਆ, ਬੱਚੇ ਬੱਚੇ ਦੀ ਜਵਾਨ ਜਾਂਦਾ, ਹੈ ਨਾ। ਅਤੇ ਬਾਕੀ ਇਹਨਾਂ ਦੀ ਐਕਟਿੰਗ ਵੀ ਬਾਕਮਾਲ ਆ, ਅਤੇ ਜਿਹੜਾ ਇਹਨਾਂ ਨੇ ਇੰਡੀਆ ਅਤੇ ਪਾਕਿਸਤਾਨ ਦੇ ਆਰਟਿਸਟ ਨੂੰ ਰਲਾ ਕੇ ਕੰਮ ਕਰਨਾ ਸ਼ੁਰੂ ਕੀਤਾ ਉਹ ਵੀ ਬੜਾ ਕਾਬਲੇ ਤਾਰੀਫ ਆ, ਕਿਉਂਕਿ ਜਿਹੜਾ ਪਿਆਰ ਵੱਧਦਾ ਇਹਦਾ। ਹੁਣ ਪਹਿਲਾਂ ਅੱਗੇ ਮੈਚ ਹੁੰਦੇ ਸੀ ਇਕੱਲੇ, ਹੈ ਨਾ, ਮੈਚ ਦੇ ਵਿੱਚ ਆਪਾਂ ਦੇਖਦੇ ਸੀ ਇੰਡੀਆ ਪਾਕਿਸਤਾਨ ਇਕੱਠੇ ਖੇਡਦੇ ਆ, ਪਰ ਹੁਣ ਮੂਵੀਜ਼ ਦੇ ਵਿੱਚ ਵੀ ਆਰਟਿਸਟ ਆ ਜਿਹੜੇ ਉਹ ਇਕੱਠੇ ਕੰਮ ਕਰ ਰਹੇ ਆ, ਅਤੇ ਇਹਦੇ ਨਾਲ ਵੀ ਚਲੋ ਗੱਲਬਾਤ ਬਣ ਰਹੀ ਹੈ, ਹੈ ਨਾ। ਅਤੇ ਪਰ ਇਹਨਾਂ ਦੇ ਜਿਹੜੇ ਡਾਇਲੋਗ ਸੀ ਬੜੇ ਮਸਤ ਸੀਗੇ, ਹੈ ਨਾ। ਹਾਂਜੀ, ਤੁਹਾਨੂੰ ਕਿਹੜਾ ਡਾਇਲੋਗ ਵਧੀਆ ਲੱਗਾ? ਡਾਇਲੋਗ ਤੁਹਾਨੂੰ ਕਿਹੜਾ ਵਧੀਆ ਲੱਗਿਆ? ਮੈਨੂੰ ਮੇਰੇ ਦਿਮਾਗ 'ਚ ਤਾਂ ਕਾਫੀ ਘੁੰਮ ਰਹੇ ਆ, ਜਿਵੇਂ ਉਹ ਕਹਿੰਦੇ ਨਾ ਚਿੜੀ ਦੀ ਬੇਟੇ ਜਿੰਨੀ ਕਰਨੀ ਹੁੰਦੀ ਤੂੰ ਯਾਰ ਔਸਮ ਵੇਖੋ ਯਾਰ ਸਾਰੇ ਸੀ। ਉਹ ਵਕੀਲ ਨੂੰ ਕਹਿੰਦਾ ਯਾਰ ਵਕੀਲ ਸਾਹਿਬ ਕੁਛ ਤਾਂ ਕਰੋ, ਉਹ ਕਹਿੰਦਾ ਮੈਂ ਆਏ ਮੈਂ ਤਾਂ ਆਹੀ ਕਰ ਸਕਦਾ ਕਹਿੰਦਾ। ਮਤਲਬ ਤੇਰਾ ਮੂੰਹ ਮਤਲਬ ਇੱਦਾਂ ਦੇ, ਤੂੰ ਇੰਨੀ ਕੁ ਜਗ੍ਹਾ ਤੇ ਸੋ ਜਾਏਗਾ ਇਹ ਉਹ ਇੰਨੀ। ਇਫਤਕਾਰ ਠਾਕੁਰ ਦੀ ਯਾਰ ਮਤਲਬ ਉਹ ਬੜੀ ਬੇਇੱਜ਼ਤੀ ਕਰਦੇ ਯਾਰ, ਬੇਇੱਜ਼ਤੀ ਕਰਦੇ। ਤੇ ਉਹ ਜਿਹੜੇ ਐਕਸਪ੍ਰੈਸ਼ਨ ਹੁੰਦੇ ਨਾ, ਹਾਂ ਤੂੰ ਆ ਕੀ ਖਾਏਗਾ, ਚਿਕਨ ਸ਼ੈਸ਼ਲੇ ਜੋ ਵੀ, ਹੈ ਨਾ, ਕੋਈ ਉਹ ਖਾਊਂਗਾ ਤਾਂ ਮੈਨੂੰ ਆਸਾ ਆ ਗਿਆ ਵੀ ਉਹ ਐਕਸਪ੍ਰੈਸ਼ਨ ਉਹ ਆਰਾਮ ਨਹੀਂ ਕੌਨਫੀਡੈਂਸ ਨਾ ਬਾਕੀ ਬੜੀ ਹੁੰਦੀ ਹੈ ਵੀ। ਹਾਂ ਮਤਲਬ ਵੀ ਬੇਇੱਜ਼ਤੀ ਮਹਿਸੂਸ ਨਹੀਂ, ਮਤਲਬ ਹੋਰ ਤਰ੍ਹਾਂ ਫੇਸ ਬਣਾਉਂਦੇ ਆ, ਮਤਲਬ ਮਜ਼ਾ ਆ ਜਾਂਦਾ ਵੇਖ ਕੇ ਇਹਨਾਂ ਦੀ ਜਗ੍ਹਾ। ਜੇਕਰ ਕੋਈ ਹਾਂ ਇਹਨਾਂ ਦੀ ਜਗ੍ਹਾ ਜੇਕਰ ਕੋਈ ਹੋਰ ਮਤਲਬ ਕਿ ਆਰਟਿਸਟ ਲਏ ਹੁੰਦੇ ਨਾ, ਉਹ ਸੇਮ ਡਾਇਲੋਗਸ ਹੁੰਦੇ, ਸੇਮ ਸਭ ਕੁਝ ਹੁੰਦਾ, ਕਰਨਾ ਉਹਨਾਂ ਨੇ ਵਧੀਆ ਸੀ, ਪਰ ਇਸ ਲੈਵਲ ਦਾ ਨਹੀਂ ਹੋਣਾ ਸੀ, ਕਿਉਂਕਿ ਇਹ ਥੀਏਟਰ ਆਰਟਿਸਟ ਨੇ, ਸਟੇਜ ਆਰਟਿਸਟ ਨੇ ਇਹ, ਠੀਕ ਹੈ। ਇਹਨਾਂ ਦਾ ਜਿਹੜਾ ਬੋਲਣ ਦਾ ਸਟਾਈਲ ਹੈ ਨਾ, ਜਿਹੜਾ ਇਹਨਾਂ ਦਾ ਕੌਨਫੀਡੈਂਸ ਲੈਵਲ ਹੁੰਦਾ, ਉਹ ਬਾਕੀ ਸਭ ਨਾਲੋਂ ਘੈਂਟ ਹੈ ਯਾਰ। ਬੜਾ ਮਤਲਬ ਉਹ ਹੈ ਇੱਦਾਂ, ਮਤਲਬ ਸ਼ਾਂਤ ਨਾ, ਹਾਂ ਇੱਦਾਂ ਬੋਲਦੇ ਸ਼ਾਂਤ ਹੋ ਕੇ, ਅਤੇ ਉਹ ਇੱਕਦਮ ਹਾਸਾ ਆ ਜਾਂਦਾ, ਮਤਲਬ ਬਿਲਕੁਲ ਵੀ ਇੱਕ ਪਤਾ ਲੱਗਦਾ ਨਾ ਵੀ ਹਾਂ ਬੋਲਣ ਲੱਗੇ ਬੰਦਾ ਹੱਸਦਾ ਅਤੇ ਆਪਦਾ ਵੀ ਹਾਸਾ ਨਿਕਲ ਜਾਂਦਾ। ਇਹਨਾਂ ਦੀ ਐਕਟਿੰਗ ਬੜੀ ਵਧੀਆ ਹੈ, ਨਾਲੇ ਇਹ ਵਨ ਟੇਕ ਆਰਟਿਸਟ ਹੁੰਦੇ ਆ ਜਿਹੜੇ ਸਟੇਜ ਆਰਟਿਸਟ ਆ, ਕਿਉਂਕਿ ਇਹਨਾਂ ਨੂੰ ਨਾਲ ਦੀ ਨਾਲ ਰਿਸਪੋਂਸ ਮਿਲ ਜਾਂਦਾ। ਅਤੇ ਬਟ ਜਿਹੜੇ ਅੱਜ ਦੀ ਫਿਲਮ ਦੀ, ਚਲੋ ਟ੍ਰੇਲਰ ਦੀ ਆਪਾਂ ਗੱਲ ਕਰਦੇ ਹਾਂ, ਇਹਦੇ 'ਚ ਡਾਇਰੈਕਸ਼ਨ ਬਹੁਤ ਵਧੀਆ ਕੀਤੀ ਗਈ ਹੈ। ਜਨਜੋਤ ਸਿੰਘ ਭਾਜੀ ਇੱਧਰ ਦੇ ਹੈਗੇ ਆ, ਪਹਿਲਾਂ ਉਹ ਅਸਿਸਟੈਂਟ ਡਾਇਰੈਕਟਰ ਕੰਮ ਕਰਦੇ ਰਹੇ ਆ, ਦਲਜੀਤ ਦੀਆਂ ਫਿਲਮਾਂ ਆਈਆਂ ਸਰਦਾਰ ਜੀ ਵਗੈਰਾ, ਹੈ ਨਾ, ਉਹਨਾਂ 'ਚ ਉਹਨਾਂ ਨੇ ਐਜ਼ ਏ ਅਸਿਸਟੈਂਟ ਡਾਇਰੈਕਟਰ ਕੰਮ ਕੀਤਾ। ਅਤੇ ਇਹ ਉਹਨਾਂ ਦਾ ਮਤਲਬ ਕਿ ਪਹਿਲਾ ਪ੍ਰੋਜੈਕਟ ਸੀਗਾ, ਪਹਿਲਾ ਪਾਰਟ ਵੀ ਇਹਨਾਂ ਨੇ ਬਣਾਇਆ ਅਤੇ ਦੂਜਾ ਵੀ ਹੁਣ ਉਹੀ ਡਾਇਰੈਕਟ ਕਰ ਰਹੇ ਆ। ਅਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਮਿਊਜ਼ਿਕ ਦੀ, ਮਿਊਜ਼ਿਕ ਬਹੁਤ ਘੈਂਟ ਆ ਯਾਰ, ਹੈ ਨਾ, ਮਿਊਜ਼ਿਕ ਇੰਨਾ ਅੱਛਾ। ਅਮਰਿੰਦਰ ਗਿੱਲ ਦੀ ਹਰ ਮਤਲਬ ਕਿ ਮੂਵੀ ਦਾ ਜਾਂ ਗਾਣਿਆਂ ਦਾ ਸਾਰੀਆਂ ਚੀਜ਼ਾਂ ਦਾ ਜਿਹੜਾ ਮਿਊਜ਼ਿਕ ਹੁੰਦਾ ਉਹ ਬਹੁਤ ਡਿਫਰੈਂਟ ਅਤੇ ਵਧੀਆ ਹੁੰਦਾ। ਅਤੇ ਉਸ ਤੋਂ ਬਾਅਦ ਐਕਟਿੰਗ ਵਾਈਜ਼ ਤਾਂ ਸਾਰਾ ਕੁਝ ਪਰਫੈਕਟ ਹੀ ਆ, ਸਟੋਰੀ ਉਹੀ ਕੰਟੀਨਿਊ ਹੋ ਰਹੀ ਹੈ ਸਾਰੀ। ਅਤੇ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਯਾਰ ਔਸਮ ਸੀਗਾ, ਮੈਨੂੰ ਤਾਂ ਬਹੁਤ ਅੱਛਾ ਲੱਗਾ ਟ੍ਰੇਲਰ ਅਤੇ ਬਾਕੀ ਸਾਰਾ ਕੁਛ ਵੀ, ਹੈ ਨਾ। ਹੁਣ ਤਾਂ ਐਂ ਹੋ ਜਾਂਦਾ ਵੀ ਮੂਵੀ ਆਵੇ ਜਲਦੀ ਜਲਦੀ ਵੇਖੇ। ਹਾਂ, ਲਾਸਟ ਟਾਈਮ ਜਦੋਂ ਅਸੀਂ ਇਹ ਫਿਲਮ ਦੇਖੀ ਸੀ ਤਾਂ ਅਸੀਂ ਇੱਕ ਮਿੰਟ ਤੱਕ ਮਤਲਬ ਕਿ ਸਾਡੇ ਮੂੰਹ ਤੋਂ ਸਮਾਈਲ ਨਹੀਂ ਗਈ ਸੀ, ਸਿਰਫ ਐਂਡਿੰਗ ਪਾਰਟ ਵਿੱਚ ਜਦੋਂ ਥੋੜ੍ਹੀ ਇਮੋਸ਼ਨਲ ਹੁੰਦੀ ਹੈ, ਹੈ ਨਾ। ਹੁਣ ਇਹਦੇ ਵਿੱਚ ਵੀ ਇਹਨਾਂ ਨੇ ਐਂਡਿੰਗ ਪਾਰਟ ਉਹੀ ਦਿਖਾਇਆ ਵੀ ਘਰੇ ਨਹੀਂ ਦੱਸਦੇ, ਘਰੇ ਕਹਿੰਦੇ ਆ ਵੀ ਅਸੀਂ ਖੁਸ਼ ਹਾਂ, ਅਤੇ ਉੱਧਰੋਂ ਮਕਾਨ ਮਾਲਕ ਨੇ ਇਹਨਾਂ ਨੂੰ
ਤੇ ਪਰ ਫਿਰ ਵੀ ਘਰੇ ਦਿਖਾ ਰਹੇ ਕਿ ਅਸੀਂ ਠੀਕ ਹੈ ਤੇ ਖੁਸ਼ ਹਾਂ। ਤੇ ਇਹ ਵਾਕਈ ਇਹ ਸੱਚ ਗੱਲਾਂ ਹੈਗੀਆਂ ਕਿ ਬਾਹਰਲੇ ਲੋਕ ਬਾਹਰ ਰਹਿਣਾ ਕੋਈ ਸੌਖੀ ਗੱਲ ਨਹੀਂ ਗੀ, ਬੜਾ ਸਟਰਗਲ ਕਰਨਾ ਪੈਂਦਾ ਸੈੱਟ ਹੋਣ ਦੇ ਲਈ। ਸੋ ਚਲੋ ਵੀ ਜਿੰਨੇ ਵੀ ਬਾਹਰ ਬੰਦੇ ਹੈਗੇ ਸਾਰਿਆਂ ਨੂੰ ਇਹ ਫਿਲਮ ਡੈਡੀਕੇਟਡ ਆ ਅਤੇ ਇੰਜੋਏ ਕਰੋ। ਸਾਨੂੰ ਤਾਂ ਬਹੁਤ ਅੱਛੀ ਲੱਗੀ, ਤੁਹਾਨੂੰ ਕਿੱਦਾਂ ਲੱਗੀ ਸਾਨੂੰ ਨੀਚੇ ਦੱਸੋ ਹੁਣ। ਅਤੇ ਅੱਜ ਦੀ ਵੀਡੀਓ ਨੂੰ ਲਾਈਕ ਸ਼ੇਅਰ ਰਿਕਮੈਂਡ ਕਰ ਦਿਓ, ਬਿਲਕੁਲ ਜੀ, ਅਤੇ ਚੈਨਲ ਸਬਸਕ੍ਰਾਈਬ ਕਰ ਦਿਓ ਹੁਣੇ, ਅਤੇ ਅਸੀਂ ਮਿਲਾਂਗੇ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਅਤੇ ਚੱਕੀ ਰੱਖੋ ਇੱਦਾਂ ਹੀ ਕੰਮ।